इन्नी कुर्बानियां पिछे सानू साडे केस मिले ने, इन्नियां कुर्बानियां पिछे सानू साडी सिक्खी मिली ने। जिहड़ा तुहाडा बाणा है, जिहड़ा तुहाडा पहरावा एक पुरातन सिंघा वर्गा आ, तुसी किवें सोचा है जिहड़ा पहरावे बारे? देश को पंथ की सेवा वास्ते जीवन, हर सिख केसधारी होना चाहिए। बादल होना ने पंज प्यारे डिसमिस किए सी। दिल्ली सरकार ने इस वेले पंजाब के किसानों को तंग किया होया ने। संत बाबा जगनाथ सिंह जी खालसा भिंडरा वाले, उन्होंने चंगा काम किया तो उन्होंने पिछे हजारा पुलसा पै गया। सानू दिल्ली सरकार के तल्ले मारने की लोड़ नहीं, जो कुछ असं बाहरों मंगाने वो इतने उगाई है। असं हम तुहानू की लगता है जिहड़ी सिख लीडरशिप है, सिख लीडरशिप के आपो अपने जथे बने हुए आ, हर कोई अपना धड़ा बनाई फिरदा है? अज सिख धर्म हैगा वा ते हमेशा रहेगा, ते मैं उन्होंने भी कहना चाहवागा जिहड़े केस कतल करवाने ने वह भी केस रख करते। उन्होंने पिछे बैठते सी, हुण भी बैठते हो, कभी किसी ने रोकया ते नहीं? फिर नहीं बिठाया, फिर जो मैं अपनी तबले भी जाता उदों भी नहीं बिठाते। पंजाबी विरासत यूएसए चैनल देख रहे प्यारे दर्शकों, मैं रजिंदर सिंह सभरा। आम करके गायिका वालों गीत गाए जाते हैं, आजा बाबा तीर वालिया दर्द सिंघां दा बोल रहा। जदों गायक इस तरह के गीतों संबोधन करके करते हैं तो सुभाविक है कि वह पुरातन सिंघां दे विचों संत बाबा जरनैल सिंह भिंडरां वालियां वर्गियां महान शख्सियतों संबोधित होंदे हन। पर अज असी जिस शख्सियत दे नाल तुहानू मिलावांगे, इस बच्चे की उम्र तो छोटी है, चौथी जमात विच पढ़ता है, पर जिहड़ी दिख है वह भी पुरातन सिंघां वर्गी है, क्योंकि आम तुसीं श्री दरबार साहिब दे लाइव टैलीकास्ट तो देखा होगा। इस छोटे बच्चे ने हाथ दे विच तीर फड़िया है, संतां वांग गोल दस्तार सजा के और उस तरह चौंकड़ा लगा के बैठता है। अज असी तुहानू इस बच्चे दे नाल मिलवाउंदे हाँ। असां तो यूएसए चैनल का धन्यवाद करदा वा, तो उत्थों दे जिहड़े नवें राष्ट्रपति बने ने जो बाइडन, उन्होंने मैं बधाई देना वा कि वह नवे राष्ट्रपति बने ने, तो उन्होंने मैं अपील करना, उन्होंने मैं कहना चाहवागा कि इत्थे हरिमंदर साहब दर्शन करना, पंज तखत साहब दर्शन करना, तो उत्थों गुरु साहब जी की असीसा लैके जान। तो दिल्ली सरकार ने इस वेले पंजाब के किसानों को तंग किया होया ने, उन्होंने तंग किया ने। जिहड़ा तुहाडा बाणा है, जिहड़ा तुहाडा पहरावा एक पुरातन सिंघां वर्गा आ, तुसी किवें सोचा है जिहड़ा पहरावे बारे? ये गुरु साहब जी ने इतिहास पढ़ के, गुरु साहब जी ने इतनी कुरबानियां दित्तियां, इन्नी कुरबानियां पिछे सानू साडे केस मिले ने, इन्नी कुरबानियां पिछे सानू साडी सिक्खी मिली ने, तो असीं इस सिक्खी नूं क्यों नहीं अपनावांगे? तो फिर मैं सिक्खी नूं अपनाया। ते जिहड़ा तीर फड़न दा आ हाथ दे विच, तीर फड़ के चलना जा हर समय बाणा पहनन समय भी तीर अपने हाथ दे विच रखना, ये तुहानू किसी ने सिखाया जां फिर तुहाडे मन दे अंदर किवें वलवला पैदा होया? मेरी पहले भी इंटरव्यू होईआं, मैं ओली इंटरव्यू च कहा सी कि मैं संतां दी फिल्म वेखी सी कि संतां ने किन्नियां कुरबानियां दित्तियां, ते उस करके फिर मैं शस्त्रधारी होया, तीर फड़िया, मैं देश को पंथ की सेवा वास्ते तीर फड़िया। इतिहास बारे किन्ना क जानते हो? इतिहास बारे जिन्ना क पढ़ीदा है उन्ना क जानते हैं, तो कई वेख भी लईदा इतिहास मोबाइल विच, पढ़ भी लईदा। गुरु साहब जी की कृपा के नाल हरिमंदर साहब सिंह मैनू इतिहास देंदे ने। जिहड़ी न्यू जनरेशन है, की लगता है किन्नी सिक्खी दे नाल जुड़ रही है? न्यू जनरेशन नू सिक्खी नाल वधाना वा, हर सिख केसधारी होना चाहिए, हर सिख बाणाधारी होना चाहिए, नाम बाणी उच्च होनी चाहिए, क्योंकि नाम बाणी सब कूड़ है। अगर नाम बाणी ना होगा सब कूड़ा, नाम बाणी होगा तो बंदा हीरा आ।
ਤੇ ਤੁਸੀਂ ਕਿੰਨਾ ਸਮਾਂ ਨਾਮ ਬਾਣੀ ਪੜ੍ਹਦੇ ਹੋ ਜਾਂ ਸਿਮਰਨ ਕਰਦੇ ਹੋ? ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਕਰੀਦਾ, ਅਸੀਂ ਸਿਮਰਨ ਬਾਣੀ ਪੜ੍ਹੀ ਜੀ ਸਿਮਰਨ ਕਰੀਦਾ, ਕੀਰਤਨ ਸੁਣੀਦਾ ਹਰਿਮੰਦਰ ਸਾਹਿਬ ਦੇ ਅੰਦਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਸਿੰਘ ਸਾਹਿਬਾਨਾਂ ਵੱਲੋਂ ਜਾਂ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਮੋਰਚਾ ਲਗਾਇਆ ਗਿਆ ਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ? ਮੈਂ ਕਹਿਣਾ ਚਾਹਾਂਗਾ ਕਿ ਸਾਰੇ ਇਕੱਠੇ ਹੋ ਕੇ ਮੋਰਚਾ ਲਾਉਣ, ਸੰਗਤ ਉੱਥੇ ਹਾਜ਼ਰੀ ਭਰਨ, ਅਤੇ ਜਦੋਂ ਮੋਰਚਾ ਫਤਿਹ ਹੋ ਜਾਏਗਾ ਉਦੋਂ ਸਭ ਤੋਂ ਪਹਿਲਾਂ ਅਸੀਂ ਜਿਹੜੇ ਪੰਜ ਪਿਆਰੇ ਡਿਸਮਿਸ ਕੀਤੇ ਸੀ ਇਹਨਾਂ ਨੇ, ਗੁਰੂ ਸਾਹਿਬ ਜੀ ਦੀ ਜਿਹੜੀ ਪੀੜ੍ਹੀ ਚੱਲੀ ਆ ਰਹੀ ਸੀ, ਬਾਦਲ ਹੋਣਾ ਨੇ ਪੰਜ ਪਿਆਰੇ ਡਿਸਮਿਸ ਕੀਤੇ ਸੀ, ਉਹ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਉਹਲੇ ਪੰਜ ਪਿਆਰੇ ਬਣਾਵਾਂਗੇ, ਅਤੇ ਬਾਅਦ 'ਚੋਂ ਫਿਰ ਜਿਹੜੇ ਹੁਣ ਪੰਜ ਪਿਆਰੇ ਹੈਗੇ ਨੇ ਉਹਨਾਂ ਦਾ ਵੀ ਸਤਿਕਾਰ ਕਰਾਂਗੇ, ਜਿਹੜੇ ਪਹਿਲਾਂ ਪੰਜ ਪਿਆਰੇ ਸੀ ਉਹਨਾਂ ਦੀ ਸੇਵਾ ਲਾ ਕੇ, ਅਤੇ ਜਿਹੜੇ ਹੁਣ ਪੰਜ ਪਿਆਰੇ ਉਹਨਾਂ ਦੀ ਬਾਅਦ 'ਚੋਂ ਸੇਵਾ ਲਾ ਦਾਂਗੇ, ਕਿਉਂਕਿ ਜਿਹੜੀ ਗੁਰੂ ਸਾਹਿਬ ਜੀ ਦੀ ਪੀੜ੍ਹੀ ਚੱਲੀ ਆ ਰਹੀ ਉਹ ਵਿੱਚੋਂ ਤੋੜਨ ਨਾ। ਮੈਂ ਇਹ ਕਹਿਣਾ ਚਾਹਾਂਗਾ ਕਿ ਉਹ ਵਿੱਚੋਂ ਤੋੜੋ ਨਾ, ਜਿਨ੍ਹਾਂ ਜਿਨ੍ਹਾਂ ਦੀ ਸੇਵਾ ਲਾਉਣੀ ਲਾਵੋ, ਮੈਂ ਮਨਾ ਨਹੀਂ ਕਰਦਾ, ਪਰ ਜਿਹੜੇ ਪਹਿਲੇ ਪੰਜ ਪਿਆਰੇ ਡਿਸਮਿਸ ਕੀਤੇ ਸੀ ਡਿਸਮਿਸ ਨਾ ਕਰੋ, ਉਹਨਾਂ ਨੂੰ ਪੰਜ ਪਿਆਰੇ ਹੁਣ ਦੀ ਸੇਵਾ ਹੁਣ ਲਾ ਦਿਓ, ਅਤੇ ਬਾਅਦ 'ਚ ਜਿਹੜੇ ਹੁਣ ਪੰਜ ਪਿਆਰੇ ਉਹਨਾਂ ਦੀ ਫਿਰ ਲਾ ਦਿਓ। ਅਤੇ ਪੰਜਾਬ ਦੇ ਬਾਰੇ ਕੀ ਸੋਚਦੇ ਹੋ? ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹਦੇ ਬਾਰੇ ਕੀ ਸੋਚਦੇ ਹੋ? ਪੰਜਾਬ ਦਾ ਭਵਿੱਖ ਕਿਵੇਂ ਦਾ ਹੋਏਗਾ? ਪੰਜਾਬ ਦਾ ਭਵਿੱਖ ਮੈਂ ਸੋਚਦਾ ਹਾਂ, ਕੋਈ ਹਿੰਦੂ ਕੋਈ ਮੁਸਲਿਮ ਨੂੰ ਕੋਈ ਇਸਾਈ ਨੂੰ ਕੋਈ ਮੁਸੀਬਤ ਨਹੀਂ ਆਵੇਗੀ, ਸਾਰੇ ਆਪੋ ਆਪਣੇ ਧਰਮ ਚਲਾਉਣਗੇ, ਬਸ ਬੁਰਾ ਕੰਮ ਜਿਹੜਾ ਹੁੰਦਾ ਉਹ ਛੱਡਿਆ ਜਾਵੇਗਾ, ਸਹੀ ਕੰਮ ਹੋਵੇਗਾ। ਕਿਉਂਕਿ ਹਰਿਮੰਦਰ ਸਾਹਿਬ ਮੈਨੂੰ ਇੱਕ ਸਿੱਖ ਮਿਲਿਆ ਸੀ, ਉਹਦੇ ਕੇਸ ਨਹੀਂ ਹੈਗੇ ਸੀ, ਉਹਨੇ ਕੇਸਾਂ ਦੀ ਬੇਅਦਬੀ ਕਰਵਾਉਂਦਾ ਸੀ, ਮੈਂ ਕਿਹਾ ਕੇਸ ਦੀ ਬੇਅਦਬੀ ਨਾ ਕਰਾਓ, ਦਾੜਾ ਪ੍ਰਕਾਸ਼ ਕਰੋ ਆਪਣਾ, ਅਤੇ ਉਹ ਕਹਿੰਦੇ ਅਸੀਂ ਜਦੋਂ ਚੰਗਾ ਕੰਮ ਕਰੀਏ ਹਜ਼ਾਰਾਂ ਹੀ ਪੁਲਿਸਾਂ ਸਾਡੇ ਪਿੱਛੇ ਪੈ ਜਾਂਦੀਆਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਚੰਗਾ ਕੰਮ ਕੀਤਾ ਅਤੇ ਉਹਨਾਂ ਦੇ ਪਿੱਛੇ ਹਜ਼ਾਰਾਂ ਪੁਲਿਸਾਂ ਪੈ ਗਈਆਂ, ਅਤੇ ਇੰਦਰਾ ਗਾਂਧੀ ਉਹਨੇ ਮਾੜਾ ਕੰਮ ਕੀਤਾ ਅਤੇ ਉਹਦੇ ਪਿੱਛੇ ਕੋਈ ਨਹੀਂ ਪਿਆ, ਅਤੇ ਮੈਂ ਕਿਹਾ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਤੁਸੀਂ ਮਾੜਾ ਕੰਮ ਕਰਨਾ? ਕਹਿੰਦੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਰਾਜੇ ਤੱਕ ਨਾਮ ਰਿਹਾ ਅਤੇ ਇੰਦਰਾ ਗਾਂਧੀ ਉਹਦਾ ਨਾਮ ਨਹੀਂ ਰਿਹਾ, ਜਿਹਨੇ ਚੰਗਾ ਕੰਮ ਕੀਤਾ ਉਹਦਾ ਨਾਮ ਰਿਹਾ। ਗੁਰੂ ਸਾਹਿਬ ਜੀ ਨੇ ਚੰਗਾ ਕੰਮ ਕੀਤਾ ਸੀ, ਅੱਜ ਉੱਥੇ ਗੁਰਦੁਆਰਾ ਬਣਿਆ ਉਹਨਾਂ ਦਾ, ਅਤੇ ਕਿਸੇ ਵੀ ਕੁਛ ਕੀਤਾ ਸੀ ਮੁਗਲਾਂ ਨੇ ਕੁਛ ਕੀਤਾ ਹੋਊਗਾ ਚੰਗਾ ਕੰਮ, ਉਹਨਾਂ ਦਾ ਵੀ ਕੁਛ ਬਣਨਾ ਸੀ, ਪਰ ਜਿਹੜੇ ਬੁਰਾ ਕੰਮ ਕਰਦੇ ਆ ਉਹਨਾਂ ਦੇ ਨਾਲ ਹਰ ਕੁਛ ਮਾੜਾ ਹੀ ਹੁੰਦਾ, ਅਤੇ ਜਿਹੜਾ ਚੰਗਾ ਕਰਦੇ ਆ 84 ਲੱਖ ਜੂਨਾਂ ਉਹਨਾਂ ਨੂੰ ਕੱਟਣੀਆਂ ਨਹੀਂ ਪੈਂਦੀਆਂ, ਨਾਮ ਬਣੇ ਅਗਰ ਉਹਨਾਂ 'ਚ ਹੋਵੇ 84 ਲੱਖ ਜੂਨਾਂ ਕੱਟਣੀਆਂ ਨਹੀਂ ਪੈਂਦੀਆਂ ਉਹਨਾਂ। ਭਵਨਪ੍ਰੀਤ ਸਿੰਘ, ਅੱਜ ਜਿਹੜਾ ਪੰਜਾਬ ਆ, ਪੰਜਾਬ ਦੇ ਕਿਸਾਨ ਹੈ, ਸਾਡੇ ਤਮਾਮ ਸੜਕਾਂ ਦੇ ਉੱਪਰ ਆਏ ਹੋਏ ਹੈ ਆਰਡੀਨੈਂਸ ਦੇ ਰੋਸ ਵਜੋਂ, ਤੁਹਾਨੂੰ ਕੀ ਲੱਗਦਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਨੇ ਜਿਹੜੇ ਆਨੰਦਪੁਰ ਦੇ ਮਤੇ ਰੱਖੇ ਸੀ ਉਹ ਪੰਜਾਬੀ ਕਿਸਾਨਾਂ ਦੇ ਹਿੱਤਾਂ ਵਾਸਤੇ ਸੀ? ਜੇ ਪੰਜਾਬ ਦੇ ਲੋਕ ਆਨੰਦਪੁਰ ਦੇ ਮਤਿਆਂ ਨੂੰ ਮੰਨ ਲੈਂਦੇ, ਆਨੰਦਪੁਰ ਮਤਿਆਂ ਦੇ ਮੁਤਾਬਕ ਪਹਿਰਾ ਦਿੰਦੇ ਜਿਸ ਤਰ੍ਹਾਂ ਹੁਣ ਲੋਕ ਸੜਕਾਂ ਦੇ ਉੱਪਰ ਉਤਰੇ ਆ, ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ? ਇਹਨਾਂ ਮੁਸੀਬਤਾਂ ਤਾਂ ਅਗਰ ਇਹਨਾਂ ਨੇ ਹੁਣ ਗਲਤੀ ਕਰ ਵੀ ਲਈ ਆ ਤਾਂ ਇਹਨੂੰ ਸਹੀ ਕਰਨ ਦਾ ਮੌਕਾ ਵੀ ਹੈਗਾ, ਜੋ ਕੁਛ ਬਾਹਰੋਂ ਲੈਂਦੇ ਆ ਮੰਗਦੇ ਆ, ਸਾਨੂੰ ਦਿੱਲੀ ਸਰਕਾਰ ਦੇ ਤੱਲੇ ਮਾਰਨ ਦੀ ਲੋੜ ਨਹੀਂ, ਜੋ ਕੁਛ ਅਸੀਂ ਬਾਹਰੋਂ ਮੰਗਾਉਂਦੇ ਹਾਂ ਉਹ ਇੱਥੇ ਉਗਾਈਏ ਅਸੀਂ, ਅਤੇ ਜੋ ਕੁਛ ਅਸੀਂ ਝੋਨਾ ਅਤੇ ਕਣਕ ਆ ਅਸੀਂ ਬਾਹਰ ਭੇਜਦੇ ਹਾਂ, ਪੰਜਾਬ ਜੀ ਨਾਲ ਹੀ ਉਗਾਈਏ ਅਸੀਂ। ਹੁਣ ਤੁਹਾਨੂੰ ਕੀ ਲੱਗਦਾ ਹੈ ਜਿਹੜੀ ਸਿੱਖ ਲੀਡਰਸ਼ਿਪ ਹੈ, ਸਿੱਖ ਲੀਡਰਸ਼ਿਪ ਦੇ ਵਿੱਚ ਆਪੋ ਆਪਣੇ ਜਥੇ ਬਣੇ ਹੋਏ ਆ, ਹਰ ਕੋਈ ਆਪਣਾ ਧੜਾ ਬਣਾਈ ਫਿਰਦਾ ਹੈ, ਕੀ ਲੱਗਦਾ ਹੈ ਤੁਹਾਨੂੰ? ਮੈਂ ਇਹੀ ਕਹਿਣਾ ਚਾਹਾਂਗਾ, ਜਿਵੇਂ ਇੱਕ ਇਹਨਾਂ ਦਾ ਧੜਾ ਹੋ ਗਿਆ, ਇੱਕ ਦਲ ਪੰਥ ਹੋ ਗਿਆ, ਇੱਕ ਬੁੱਢਾ ਦਲ ਹੋ ਗਿਆ, ਐਂਡ ਅਕਾਲੀ ਦਲ ਹੋ ਗਿਆ, ਵੱਖਰੇ ਵੱਖਰੇ ਧੜੇ, ਅਤੇ ਇੱਕ ਜਿਹੜੇ ਪਾਪੀਆਂ ਦਾ ਜਥਾ ਉਹਨਾਂ ਦਾ ਵੱਡਾ ਵਾ, ਅਤੇ ਜਿਹੜੇ ਸਿੰਘਾਂ ਦਾ ਜਥਾ ਉਹਨਾਂ ਦਾ ਵੱਖਰਾ ਵੱਖਰਾ, ਅਤੇ ਜਿਹੜੇ ਪਾਪੀਆਂ ਦਾ ਜਥਾ ਥੋੜ੍ਹਾ ਜਿਹਾ ਜਥਾ ਹੈਗਾ ਅਤੇ ਸਿੰਘਾਂ ਦਾ ਉਸ ਤੋਂ ਘੱਟ ਆ, ਅਤੇ ਸਿੰਘ ਸਾਰੇ ਇਕੱਠੇ ਹੋ ਜਾਣਾ ਅਤੇ ਸਿੰਘਾਂ ਦਾ ਜਥਾ ਜ਼ਿਆਦਾ ਬਣ ਜੂਗਾ। ਤੁਹਾਨੂੰ ਕੀ ਲੱਗਦਾ ਹੈ ਜੇ ਸਾਡੇ ਵੱਖਰੇਵੇਂ ਰਹਿਣਗੇ, ਜੇ ਇਸ ਤਰ੍ਹਾਂ ਅਸੀਂ ਅੱਡੋ ਪਾਰਟੀ ਰਹਾਂਗੇ, ਆਪੋ ਆਪਣੇ ਮੋਰਚੇ ਲਗਾਈ ਜਾਵਾਂਗੇ, ਆਪੋ ਆਪਣੇ ਧੜੇ ਬੰਦੀ ਬਣਾ ਕੇ ਤੁਰੇ ਫਿਰਾਂਗੇ, ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਨਾਲ ਸਿੱਖੀ ਦੇ ਵਿੱਚ ਬਦਲਾਅ ਆਏਗਾ?
ਬਦਲਾ ਵੇਖੋ ਜਿਵੇਂ ਅਗਰ ਅਸੀਂ ਵੱਖਰੇ ਵੱਖਰੇ ਧਰਨੇ ਲਾਵਾਂਗੇ ਕਿਸੇ ਨੇ ਉੱਧਰ ਲਾ ਲਿਆ ਕਿਸੇ ਨੇ ਉੱਧਰ ਲਾ ਲਿਆ ਅਤੇ ਅਗਰ ਬਸ ਵੱਖਰੇ ਵੱਖਰੇ ਲਾਈ ਜਾਵਾਂਗੇ ਜਿਹੜੇ ਪਾਪੀ ਹੈਗੇ ਉਹਨਾਂ ਨੂੰ ਕੁਛ ਪੈਣਾ ਹੀ ਨਹੀਂ ਉਹਨਾਂ ਨੂੰ ਕਹਿਣਾ ਜਿੱਥੇ ਮਰਜ਼ੀ ਲਾਈ ਜਾਣ ਅਤੇ ਜਿਹੜੇ ਸਾਰੇ ਇਕੱਠੇ ਹੋ ਕੇ ਲਾਣਗੇ ਅਤੇ ਉਹਨਾਂ ਨੂੰ ਫਿਰ ਪਾਪੀਆਂ ਨੂੰ ਫਿਰ ਉਹ ਆਪੇ ਲੈਣ 'ਚ ਆ ਜਾਣਗੇ ਉਹਨਾਂ ਨੂੰ ਫਿਰ ਸਮਝ ਆਏਗੀ ਕਿ ਇੱਦਾਂ ਨਾਲ ਅਸੀਂ ਗਲਤ ਕਰ ਰਹੇ ਹਾਂ ਅਤੇ ਜੱਥੇ ਬੜੇ ਹੈਗੇ ਇਹਨਾਂ ਦੇ ਅਤੇ ਜੱਥੇ ਸਾਰੇ ਇਕੱਠੇ ਹੁੰਦੇ ਆ ਅਸੀਂ ਵੱਖਰੇ ਵੱਖਰੇ ਕੀਤੇ ਸੀ ਹੁਣ ਇਕੱਠੇ ਹੁੰਦੇ ਆ ਸਾਰੇ ਮਿਲਣਦੇ ਆ ਸਾਡਾ ਨਾਸ਼ ਹੋਈ ਜਾਂਦਾ ਅਤੇ ਹੋ ਜੂਗਾ ਅਤੇ ਖਾਲਿਸਤਾਨ ਆਪੇ ਆਜੂਗਾ ਕੋਈ ਧਰਮ ਨੂੰ ਮਤਲਬ ਕੋਈ ਧਰਮ ਨੂੰ ਕੁਛ ਨਹੀਂ ਹੋਵੇਗਾ ਸਾਰੇ ਆਪਣੇ ਆਪਣੇ ਧਰਮ ਬਣਾਈ ਰੱਖਣ ਭਵਨਪ੍ਰੀਤ ਸਿੰਘ ਕੀ ਲੱਗਦਾ ਜਿਹੜੇ ਅੱਜ ਦੇ ਮਾਤਾ ਪਿਤਾ ਆ ਉਹ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਦੱਸਦੇ ਛੋਟੇ ਬੱਚਿਆਂ ਦੇ 3 ਸਾਲ ਦਾ 4 ਸਾਲ ਦਾ ਬੱਚਾ ਹੁੰਦਾ ਆ ਉਹਨੂੰ ਮੋਬਾਈਲ ਫੋਨ ਦੇ ਦਿੰਦੇ ਉਹ ਗੀਤ ਸੁਣਨ ਲੱਗ ਜਾਂਦਾ ਆ ਗਲਤ ਉਹਦੇ ਵਿੱਚ ਵਿਗਾੜ ਪੈਦਾ ਹੋ ਜਾਂਦਾ ਗਲਤ ਦੇਖ ਲੱਗ ਜਾਂਦਾ ਹੈ ਮੈਂ ਇਹੀ ਕਹਿਣਾ ਚਾਹਾਂਗਾ ਜਿਹੜੇ ਤੁਸੀਂ ਇਤਿਹਾਸ ਨਹੀਂ ਦੱਸ ਰਹੇ ਉਹਨਾਂ ਦੇ ਕੇਸ ਨਹੀਂ ਰੱਖਦੇ ਉਹਨਾਂ ਨੂੰ ਬਾਣਾ ਨਹੀਂ ਪਵਾਉਂਦੇ ਜਿਹੜੇ ਬਾਬਾ ਫਤਿਹ ਸਿੰਘ ਜੀ 7 ਸਾਲ ਦੇ ਸੀ 7 ਸਾਲ ਦੇ ਵੀ ਨਹੀਂ ਪੂਰੇ 6.25 ਸਾਲ ਦੇ ਸੀ ਉਦੋਂ ਹੀ ਉਹਨਾਂ ਨੂੰ ਤੀਹ ਵਿੱਚ ਚੁਣ ਦਿੱਤਾ ਸੀ ਉਹਨਾਂ ਨੂੰ ਕਿਉਂ ਚੁਣਿਆ ਸੀ ਇਹਨਾਂ ਵਾਸਤੇ ਚੁਣਿਆ ਸੀ ਕਿਉਂਕਿ ਗੱਲ ਉਹ ਆ ਨਹੀਂ ਸਕਦੇ ਸੀ ਕੇਸ ਨਹੀਂ ਕਤਲ ਕਰਵਾ ਸਕਦੇ ਸੀ ਬਾਣਾ ਨਹੀਂ ਲਾ ਸਕਦੇ ਸੀ ਉਹਨਾਂ ਨੇ ਸਾਰੀ ਦੁਨੀਆ ਵਾਸਤੇ ਕਿ ਸਾਡੀ ਸਿੱਖੀ ਰਵੇ ਕੋਈ ਇੰਜ ਨਾ ਕਰੇ ਕਿ ਜਿਵੇਂ ਸਾਰੇ ਕਰ ਦਿੰਦੇ ਆ ਕੇਸ ਰੱਖ ਕੇ ਕਟਵਾ ਲੈਂਦੇ ਆ ਉਹਨਾਂ ਨੇ ਕਿਹਾ ਜਿਵੇਂ ਉਹਨਾਂ ਨੇ ਰੱਖੇ ਸੀ ਉਹ ਨਾ ਕਟਵਾਉਂਦੇ ਤਾਂ ਸਾਰੀ ਦੁਨੀਆ ਅੱਜ ਸਿੱਖ ਧਰਮ ਹੁੰਦੀ ਅਤੇ ਉਹਨਾਂ ਨੇ ਨਹੀਂ ਕਟਵਾਏ ਅੱਜ ਸਿੱਖ ਧਰਮ ਹੈਗਾ ਵਾ ਅਤੇ ਹਮੇਸ਼ਾ ਰਹੇਗਾ ਅਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਜਿਹੜੇ ਕੇਸ ਕਤਲ ਕਰਵਾਉਂਦੇ ਨੇ ਉਹ ਵੀ ਕੇਸ ਰੱਖਣ ਹੱਥ ਦੇ ਵਿੱਚ ਤੀਰ ਫੜ ਕੇ ਸ੍ਰੀ ਦਰਬਾਰ ਸਾਹਿਬ ਜਿਹੜੇ ਰਾਗੀ ਸਿੰਘ ਕੀਰਤਨ ਕਰਦੇ ਉਹਨਾਂ ਦੇ ਪਿੱਛੇ ਬੈਠਦੇ ਸੀ ਹੁਣ ਵੀ ਬੈਠਦੇ ਹੋ ਕਦੀ ਕਿਸੇ ਨੇ ਰੋਕਿਆ ਤੇ ਨਹੀਂ ਮੈਂ ਕਹਿੰਦਾ ਤਾਂ ਬੜੀ ਵਾਰੀ ਆ ਉਹਨਾਂ ਨੂੰ ਪਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਦੀ ਕਦੀ ਮੈਂ ਬੈਠ ਜਾਂਦਾ ਪਰ ਜਦੋਂ ਉਹ ਸੇਵਾਦਾਰ ਬੈਠ ਨਹੀਂ ਦਿੰਦੇ ਮਨਾ ਕਰਦੇ ਆ ਹਾਂਜੀ ਕੀ ਕਹਿੰਦੇ ਆ ਇਹ ਕਹਿੰਦੇ ਸਾਈਡ 'ਤੇ ਬਹਿ ਜਾਓ ਜਦੋਂ ਉੱਥੇ 5 ਜਣੇ ਬੈਠੇ ਹੁੰਦੇ ਨਾ ਅਤੇ ਜਦੋਂ ਐਸ ਜੀ ਬੀ ਸੀ ਦੇ ਬੰਦੇ ਆ ਜਾਂਦੇ ਉਹਨਾਂ ਨੂੰ 8-10 ਭਾ ਦਿੰਦੇ ਆ ਅਤੇ ਜਦੋਂ 5 ਬੰਦੇ ਬੈਠੇ ਹੁੰਦੇ ਉਦੋਂ ਮੈਨੂੰ ਨਹੀਂ ਪਾਉਂਦੇ ਜਦੋਂ 4 ਬੈਠੇ ਹੁੰਦੇ ਕਹਿੰਦੇ ਭਾਊ ਖਲੋ ਜਾ ਜਦੋਂ ਤੈਨੂੰ ਦੇਣਾ ਉਦੋਂ ਤੈਨੂੰ ਮਾਰੂੰਗਾ ਅਤੇ ਬਿਠਾਇਆ ਫਿਰ ਉਹ ਫਿਰ ਵੀ ਨਹੀਂ ਪਾਉਂਦੇ ਮੈਂ ਇੱਕ ਵਾਰੀ ਜਦੋਂ ਮਹਾਰਾਜ ਦੀ ਪਾਲਕੇ ਸਾਹਿਬ ਜਾਣੀ ਸੀ ਨਾ ਮੈਂ ਉਸ ਦਿਨ ਵੀ ਉਹਨਾਂ ਨੂੰ ਕਿਹਾ ਸੀ ਕਿ ਮੈਂ ਹਜ਼ੂਰੀ ਰਾਗੀ ਸਿੰਘਾਂ ਪਿੱਛੇ ਬਹਿਣਾ ਅਤੇ ਇੱਕ ਹੋਰ ਸਿੰਘ ਸੀ ਮੇਰੇ ਪਿੱਛੇ ਪਹਿਲਾਂ ਮੈਂ ਕਿਹਾ ਸੀ ਬਾਅਦ 'ਚ ਉਹਨਾਂ ਨੇ ਕਿਹਾ ਸੀ ਉਹ ਕਹਿੰਦੇ ਮੈਨੂੰ ਕਹਿੰਦੇ ਜਗ੍ਹਾ ਨਹੀਂ ਹੈਗੇ ਅਤੇ ਬਾਅਦ 'ਚ ਉਹਨਾਂ ਨੇ ਕਿਹਾ ਜਦੋਂ ਕਿਹਾ ਮੈਨੂੰ ਪਿੱਛੇ ਹਟਾ ਕੇ ਉਹਨਾਂ ਨੂੰ ਬਾਤਾ ਮੈਂ ਕਿਹਾ ਚਲੋ ਕੋਈ ਨਹੀਂ ਉਹਨਾਂ ਨੂੰ ਬਾ ਦਿਓ ਜਦੋਂ ਵਾਪਸ ਸਮਾਂ ਮਿਲੇਗਾ ਮੈਨੂੰ ਵੀ ਬਾ ਦਿਓ ਫਿਰ ਬਿਠਾਇਆ ਫਿਰ ਨਹੀਂ ਬਿਠਾਇਆ ਫਿਰ ਜਦੋਂ ਮੈਂ ਅੰਮ੍ਰਿਤ ਵੇਲੇ ਵੀ ਜਾਂਦਾ ਉਦੋਂ ਵੀ ਨਹੀਂ ਬਿਠਾਉਂਦੇ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਫਿਰ ਕੀ ਹੋਇਆ ਨਹੀਂ ਬਹਿਣ ਦਿੰਦੇ ਤਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਆਪਾਂ ਦਰਸ਼ਨ ਤਾਂ ਕਰ ਲੈਂਦੇ ਹਾਂ ਕੁਛ ਨਹੀਂ ਹੁੰਦਾ ਅਗਰ ਨਹੀਂ ਬਹਿਣ ਦਿੰਦੇ ਤਾਂ ਕੀਰਤਨ ਅਸੀਂ ਬਾਹਰ ਬਹਿ ਕੇ ਸੁਣ ਲਈਏ ਗੁਰੂ ਸਾਹਿਬ ਜੀ ਦੀ ਹਜ਼ੂਰੀ ਹਰ ਥਾਂ ਵਾ ਇਹ ਸੀ ਪਿਆਰਾ ਬੱਚਾ ਭਵਨਦੀਪ ਸਿੰਘ ਜਿਸ ਨੇ ਤੁਹਾਡੇ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਉਮਰ ਛੋਟੀ ਹੈ ਪਰ ਜਿਹੜੀ ਵਿਚਾਰਾਂ ਦੀ ਪਕੜ ਹੈ ਉਹ ਬੜੀ ਵੱਡੀ ਹੈ ਗੁਰੂ ਸਾਹਿਬ ਦੀ ਬਖਸ਼ਿਸ਼ ਇਸ ਬੱਚੇ ਉੱਪਰ ਹੈ ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਇਸ ਬੱਚੇ ਉੱਪਰ ਇਸੇ ਤਰ੍ਹਾਂ ਕਿਰਪਾ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ